YouTube ਚੈਨਲ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਆਪਾਂ ਪੈਕ ਨਟ ਕਿਵੇਂ ਬਣਾ ਸਕਦੇ ਹਾਂ ਤੇ ਉਸ ਦੇ ਵਿੱਚ ਥ੍ਰੈਡਿੰਗ ਕਿਵੇਂ ਕਰ ਸਕਦੇ ਹਾਂ ਸੋਲਿਡਵਰਕ ਦੇ ਵਿੱਚ। ਅੱਜ ਦਾ ਮੇਨ ਮਕਸਦ ਇਹੀ ਹੈ ਵੀਡੀਓ ਬਣਾਉਣ ਦਾ ਕਿ ਆਪਾਂ ਥ੍ਰੈਡਿੰਗ ਕਿਵੇਂ ਕਰ ਸਕਦੇ ਹਾਂ ਪੈਕ ਨਟ। ਉਹ ਮੇਰੇ ਕੋਲ ਡਾਇਗਰਾਮ ਪਈ ਸੀ ਤੇ ਮੈਂ ਤੁਹਾਨੂੰ ਮੇਰਾ ਮਤਲਬ ਇਹੀ ਹੈ ਕਿ ਪੈਕ ਨਟ ਦੇ ਵਿੱਚ ਥ੍ਰੈਡਿੰਗ ਕਿਵੇਂ ਕਰ ਸਕਦੇ ਹਾਂ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਣ ਸਭ ਤੋਂ ਪਹਿਲਾਂ। ਤੇ ਵੀਡੀਓ ਦੇ ਲਾਸਟ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਦੇ ਲਾਸਟ ਵਿੱਚ ਮੈਂ ਤੁਹਾਨੂੰ ਇੱਕ ਇੰਟਰਵਿਊ ਦਾ ਕੁਐਸਚਨ ਦੱਸੂਗਾ, ਸ਼ਾਇਦ ਹੀ ਤੁਸੀਂ ਉਹ ਸੁਣਿਆ ਹੋਊਗਾ ਇੰਟਰਵਿਊ ਦਾ ਕੁਐਸਚਨ। ਤੇ ਜੇਕਰ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਕਿ ਉਹ ਇੰਟਰਵਿਊ ਕੁਐਸਚਨ ਕਿਹੜਾ ਹੈ, ਪਲੀਜ਼ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਤਾਂ ਚਲੋ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਕੀ ਕਰਨਾ, ਸੋਲਿਡਵਰਕ ਦੀ ਨਿਊ ਵਿੰਡੋ ਓਪਨ ਕਰਨੀ ਹੈ। ਨਿਊ ਵਿੰਡੋ ਓਪਨ ਕਰਨ ਦੇ ਬਾਅਦ ਤੁਹਾਡੇ ਤੋਂ ਇੱਕ ਬਲੈਂਕ ਜਿਹੜਾ ਪੇਜ ਹੈ ਓਪਨ ਹੋ ਜਾਊਗਾ। ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਇਸ ਨੂੰ ਪਲੇਨ ਵਾਈਟ ਦੇ ਵਿੱਚ ਕਰ ਲੈਣਾ। ਤੇ ਦੈਨ ਆਪਾਂ ਕੀ ਕਰਨਾ, ਹੁਣ ਇੱਕ ਪੈਕ ਨਟ ਦੀ ਮੇਰੇ ਤੋਂ ਡਾਇਗਰਾਮ ਹੈਗੀ ਹੈ, ਇਸ ਦੇ ਉੱਤੇ ਆਪਾਂ ਥ੍ਰੈਡਿੰਗ ਕਰਾਂਗੇ ਤੇ ਇਸ ਨੂੰ ਪਹਿਲਾਂ ਬਣਾ ਲੈਂਦੇ ਹਾਂ, ਠੀਕ ਹੈ। ਤੇ ਇਸ ਦੇ ਉੱਤੇ ਆਪਾਂ ਕੀ ਕਰਨਾ ਆ, ਫਰੰਟ ਪਲੇਨ ਲੈਣਾ, ਸਿੰਪਲੀ ਸਰਕਲ ਲਾਉਣਾ ਹੈ SW10 ਦਾ, ਸਰਕਲ ਨਹੀਂ ਲੱਗਣਾ ਹੈਗਾ। ਸਿੰਪਲੀ ਆਪਾਂ ਕੀ ਕਰਨਾ, ਪੋਲੀਗਨ ਲੈਣਾ ਹੈ, ਠੀਕ ਹੈ ਜੀ। ਸਿੰਪਲੀ ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਇਸ ਨੂੰ ਇਹਦੇ ਨਾਲ ਤੇ ਇਹਦੇ ਨਾਲ ਇਸ ਨੂੰ ਆਪਾਂ ਕਰ ਦੇਣਾ ਹੌਰੀਜ਼ੌਂਟਲ, ਵਰਟੀਕਲ ਕਰਨਾ ਜੀ। ਇਸ ਨੂੰ ਆਹ ਪੁਆਇੰਟ ਨੂੰ ਇੱਥੋਂ ਕਰ ਦੇਣਾ ਆਪਾਂ ਵਰਟੀਕਲ ਕਰ ਦੇਣਾ, ਠੀਕ ਹੈ ਜੀ। ਤੇ ਸਿੰਪਲੀ ਹੁਣ ਆਪਾਂ ਕੀ ਕਰਨਾ ਆ, ਇਸ ਨੂੰ ਡਿਮੈਂਸ਼ਨ ਦੇ ਦੇਣੀ ਹੈ 10 mm ਦੀ, ਦੇਖ ਲੈਂਦੇ ਹਾਂ, ਠੀਕ ਹੈ। 10 mm ਦੀ ਡਿਮੈਂਸ਼ਨ ਦੇ ਦੇਣੀ ਹੈ, 10, ਠੀਕ ਹੈ ਜੀ। ਇਸ ਤੋਂ ਬਾਅਦ ਸਿੰਪਲੀ ਆਪਾਂ ਕੀ ਕਰਨਾ, ਇਸ ਨੂੰ ਐਕਸਟਰੂਡ ਕਰਨਾ। ਐਕਸਟਰੂਡ ਕਿੰਨਾ ਕਰਨਾ, 4 mm, ਠੀਕ ਹੈ। ਦੈਨ ਓਕੇ। ਤੇ ਦੈਨ ਆਪਾਂ ਹੁਣ ਕੀ ਕਰਨਾ ਆ, ਸਿੰਪਲੀ ਉਸ ਦੇ ਉੱਤੇ ਆਪਾਂ ਫਿਲਟ ਨਹੀਂ ਲਗਾਉਣੀ। ਹੁਣ ਆਪਾਂ ਕੀ ਲਗਾਉਣਾ, ਫਿਲਟ ਨਹੀਂ ਲਾਉਣੀ, ਚੈਂਫਰ ਲਾਉਣੀ ਹੈ। ਇਸ ਦੇ ਉੱਤੇ ਆਪਾਂ ਹੁਣ ਸਿੰਪਲੀ ਕੀ ਕਰਨਾ ਹੈ, ਫਿਲਟ ਨਹੀਂ ਲਗਾਉਣੀ, ਚੈਂਫਰ ਨਹੀਂ ਲਗਾਉਣੀ। ਸਿੰਪਲੀ ਆਪਾਂ ਕੀ ਕਰਨਾ ਹੈ, ਇੱਕ ਸਰਕਲ ਲੈਣਾ, ਦੇਖ ਲੈਣੇ ਕਿੰਨੇ, ਠੀਕ ਹੈ ਜੀ। ਇਹ ਜਿਹੜਾ ਹੋਊਗਾ 10 mm, ਠੀਕ ਹੈ ਜੀ। ਤੇ ਇਸ ਨੂੰ ਕੀ ਕਰਨਾ ਹੈ, ਐਕਸਟਰੂਡ ਕੱਟ ਕਰਦਾ, ਸਿੰਪਲੀ ਇਸ ਦੇ ਵਿੱਚ ਸਿੰਪਲੀ 5.2, ਠੀਕ ਹੈ ਜੀ। ਇਸ ਨੂੰ ਡਿਗਰੀ ਜਿਹੜੀ ਮਰਜ਼ੀ ਰੱਖ ਲੈਣੀ ਹੈ, ਆਪਾਂ ਜ਼ਿਆਦਾ ਨਹੀਂ ਰੱਖਦੇ, ਸਿੰਪਲੀ 40 ਡਿਗਰੀ ਰੱਖ ਲੈਂਦੇ ਹਾਂ ਜਾਂ 45 ਡਿਗਰੀ ਰੱਖ ਲੈਂਦੇ ਹਾਂ। 45 ਡਿਗਰੀ ਸਹੀ ਹੈ। ਦੈਨ ਓਕੇ, ਠੀਕ ਹੈ ਜੀ। ਇਹ ਜਿਹੜਾ ਹੋ ਗਿਆ ਆਪਣਾ ਨਟ। ਦੈਨ ਹੁਣ ਆਪਾਂ ਕੀ ਕਰਨਾ ਹੈ, ਸਿੰਪਲੀ ਇਸ ਦੇ ਸਰਕਲ ਲਾਉਣਾ, ਸਿੰਪਲੀ ਇਹ ਸਰਕਲ ਜਿਹੜਾ ਹੈਗਾ ਆ ਠੀਕ ਹੈ ਜੀ। ਇਹ ਆਪਾਂ ਜਿੰਨੇ ਦਾ ਮਰਜ਼ੀ ਲਾ ਸਕਦੇ ਹਾਂ, 10 mm ਦਾ ਲੈ ਲਓ ਜਾਂ ਚਲੋ 10 mm ਦਾ ਲੈ ਲੈਂਦੇ ਆਪਾਂ, ਕਿਉਂਕਿ ਆਪਾਂ ਸਿਰਫ ਥ੍ਰੈਡਿੰਗ ਕਰਨੀ ਹੈ। 1 mm ਦਾ ਲੈ ਹੋ ਗਿਆ, 10 mm ਦਾ ਲੈ ਲੈਂਦੇ ਹਾਂ। 10 ਨਹੀਂ, ਇਹ ਹੈਗਾ
चलो आप ले लेने 6 mm, ठीक है जी। 6 mm का लिया, देन आप की करना एक्सट्रूड इनू कितना करना है 13 mm, 13 दे विच 4 कटे 9 mm रह गए, 9 mm। देन सिंपली हुण आपां की करना है, इस दे उत्ते चैम्फर ला देनी, ठीक है जी। सिंपली आपां की करना 0.5 दी चैम्फर ला देनी, सिंपली। देन ओके, देन जिहड़ी लग चुकी है इस दे उत्ते, ते इसनूं आपां हुण थ्रेडिंग किवें कर सकदे हां। थ्रेडिंग वाले आपां नूं की करना पैना, सिंपली प्लेन लेना एक, सिलेक्ट प्लेन, सिलेक्ट दिस एज, ते प्लेन लैके आपां की करना है जिहड़ा आ वाला एज आ इहनूं सिलेक्ट कर लेना, देन ओके। देन इस तो बाद आपां की करना है इस ते स्केच, ठीक है जी। इस ते स्केच करन तो बाद आपां की करना कन्वर्ट एंटिटीज, देन ओके। ते इस तो बाद आपां की करना है फीचर दे विच जाना, कर्व दे विच जाना, हेलिक्स एंड स्पाइरल, ते जिस तरह की भी आपां नूं चाहिदी है पिच एंड हाइट एंड पिच, इस तरह की आपां नूं चाहिदी, ठीक है जी। ये आपां छोटा कर लेने थोड़ा जिहा पिच, इनू आपां 0 कर लेने, ठीक है जी। ते हाइट एंड पिच नहीं लेनी, हाइट पिच एंड रेगुलेशन लो, वेरिएबल पिच, कांस्टेबल पिच, ठीक है जी। सिंपली आपां की करना, इसनूं कोई भी ले सकते हैं, हाइट एंड वैल्यूएशन ले सकते हैं, हाँ हाइट एंड वैल्यूएशन। इसकी हाइट जी रखनी है आप मिनीमम रख लेने 8 mm, ठीक है जी। 8 mm रख ले, फिर वैल्यूएशन बना लेने, रेवोल्यूशन बनाती 14 mm, देन ओके, ठीक है जी। इस तो बाद आपां की करना, इस प्लेन नूं जिहड़ा हाइड कर देना, प्लेन नूं हाइड कीता, देन इस तो बाद आपां की करना है सिंपली टॉप प्लेन लेना, सिंपली आपां की करना इस साइड तो एक पॉलीगन लेना, सिंपली पॉलीगन ले लेना, सिंपली 3 नाला लेना है, इस तरह का पॉलीगन नहीं लेना, 3 ठीक है जी। फिर इस तो बाद एक जिहड़ा आपां ले लेने पॉलीगन, सिंपली, ठीक है जी। देन इस तो बाद देख लेने एज अपना, कोइंसिडेंट, ठीक है, देन ओके। देन हुण आपां की करना, सिंपली स्वेप्ट कट आपां इहनूं ला देना, सिंपली स्वेप्ट कट, देन दिस एज, ठीक है जी, ओके। हुण जिहड़ा ये लग्गिया नहीं, क्यों नहीं लग्गिया, क्योंकि थोड़ा जिहा वड्डा है, इसमें आपां थोड़ा जिहा हुण दोबारा कर लेंदे एडिट स्केच, थोड़ा जिहा इहदी लेंथ घटा दिओ, थोड़ी लेंथ, इस तरह ठीक है। देन हुण आपां की करना स्वेप्ट कट, फिर तो ही हुण लग गया सिंपली, देन ओके। ते जिहड़ा अपना थ्रेडिंग है वो हो चुकी है,
ਤੁਸੀਂ ਦੇਖ ਸਕਦੇ ਹੋ ਕਿ ਆਪਾਂ ਥ੍ਰੈਡਿੰਗ ਕਰ ਚੁੱਕੇ ਹਾਂ। इस तरह होर हुंदी है थ्रेडिंग, ठीक है जी। सिंपली आप हुण इसनूं मटीरियल भी दे सकते हैं, कोई मटीरियल देना होवे, मटीरियल देख लैंदे किस तरह का मटीरियल है। मटीरियल ब्रास एंड सॉफ्ट येलो, ब्रास देखते हैं कितने है, ब्रास एंड सॉफ्ट येलो। ते इसे तरह आप इसनूं कर सकते हैं। ब्रास आया ब्रास, ठीक है जी। देन ओके, ठीक है जी। तो इस तो बाद आप की करना है, इससे एक होल भी लगाना है। होल लगाने अपन की करना पैना, सिंपली सर्कल से सिलेक्ट करना, सिंपली 4 mm का सर्कल ला के इस ते कट लगा सकते हैं। सिंपली 4 mm का जिहड़ा आ लगाया आप इसनूं एक्सट्रूड कर सकते हैं। ये करना कितना है ये भी देख लेने, सिंपली देख लेने आप 9 mm का 8 mm का ला देंगे, 9 mm है, चलो 7 mm का ला देने, देन ओके, ठीक है जी। इस तरह आप होल लगा देते, ठीक है जी। तो इस तरह आप जो थ्रेडिंग कर सकते हैं, तो मटीरियल भी दे सकते हैं। जेकर कोई तुसी कलर चेंज करना चाहते होंगे अपीयरेंस दे विच जाना, तो सिंपली आप की करना है, कोई भी कलर दे सकते हैं। जेकर तुसी कोई चाहते हो तो कलर देना, सिंपली अब्बल जी, ठीक है, ठीक है जी। ਹੁਣ ਆਪਾਂ ਕੀ ਕਰਨਾ ਆ, ਤੇ ਤੁਹਾਨੂੰ ਮੈਂ ਜਿਵੇਂ ਕਿ ਦੱਸਿਆ ਸੀ ਕਿ ਮੈਂ ਤੁਹਾਨੂੰ ਇੱਕ ਇੰਟਰਵਿਊ ਦਾ ਕੁਐਸਚਨ ਦੱਸੂਗਾ ਲਾਸਟ ਦੇ ਵਿੱਚ ਵੀਡੀਓ ਦੇ, ਤੇ ਉਹ ਮੈਂ ਤੁਹਾਨੂੰ ਦੱਸਣ ਜਾ ਰਿਹਾ ਆ। ਤੇ ਸਿੰਪਲੀ ਆਪਾਂ ਕੀ ਕਰਨਾ, ਹੁਣ ਫਾਈਲ ਦੇ ਵਿੱਚ ਜਾਣਾ, ਇੱਥੇ ਨਿਊ ਦੀ ਆਪਸ਼ਨ ਆ ਰਹੀ ਹੈ, ਨਿਊ ਦੀ ਆਪਸ਼ਨ ਤੋਂ ਬਾਅਦ ਡਰਾਇੰਗ ਦੀ ਆਪਸ਼ਨ ਆ ਰਹੀ ਹੈ, ਦੈਨ ਓਕੇ। ਤੇ ਹੁਣ ਡਰਾਇੰਗ ਦੀ ਆਪਸ਼ਨ ਆਉਣ ਤੋਂ ਬਾਅਦ ਹੀ ਆਪਣੇ ਨੂੰ ਇੱਕ ਸ਼ੀਟ ਫਾਰਮੈਟ ਸਾਈਜ਼ ਪੁੱਛੇ ਜਾਂਦੇ ਆ, A0 ISO A1 A2 A3 A4। ਇਹ ਜਿਹੜਾ ਕੁਐਸਚਨ ਹੈ ਤੁਹਾਨੂੰ ਬਹੁਤ ਹੀ ਵਧੀਆ ਕੁਐਸਚਨ ਹੈ, ਤੇ ਤੁਸੀਂ ਸੋਚ ਰਹੇ ਹੋਗੇ ਕਿ ਇਹ ਇੰਟਰਵਿਊ ਦੇ ਵਿੱਚ ਕਿੱਦਾਂ ਪੁੱਛਿਆ ਜਾਂਦਾ। ਇਹ ਸੇਮ ਡੈਫੀਨੇਟਲੀ ਇਹ ਪੁੱਛਿਆ ਜਾਂਦਾ ਆ ਕਿ ਆਪਣੇ ਦੋ ਸ਼ੀਟ ਦਾ A1 ਦਾ ਸਾਈਜ਼ A0 ਦਾ ਸਾਈਜ਼ ਹੁੰਦਾ ਕੀ ਆ। A0 ਦਾ ਸਾਈਜ਼ ਜਿਹੜੀ ਵਿਡਥ ਹੁੰਦੀ ਆ 118900 mm ਹੁੰਦੀ ਹੈ, ਤੇ ਹਾਈਟ ਹੁੰਦੀ ਆ 841 mm। ਤੇ ਦੈਨ A1 ਦਾ ਸਾਈਜ਼ ਜਿਹੜਾ 841 ਤੇ 594 ਹਾਈਟ ਜਿਹੜੀ ਹੁੰਦੀ ਹੈ। ਤੇ ਇਹ ਜਿਹੜਾ ਕੁਐਸਚਨ ਹੈ ਇੰਟਰਵਿਊ ਦੇ ਵਿੱਚ ਪੁੱਛਿਆ ਗਿਆ ਸੀ ਮੇਰੇ ਦੋਸਤੋ, ਤੇ ਪਲੀਜ਼ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਪੇਅਰ ਕਰਿਓ। ਤੇ ਆਪਾਂ ਕੀ ਕਰਦੇ ਆ, ਫਰੈਸ਼ਰਸ ਕੀ ਕਰਦੇ ਆ, ਇਸ ਚੀਜ਼ ਨੂੰ ਗੌਰ ਨਹੀਂ ਕਰਦੇ ਕਿ ਕੋਈ ਵੀ ਇਹ ਕਿਹੜਾ ਪੁੱਛਣਾ ਹੈ ਕੁਐਸਚਨ। ਤੇ डेफिनेटली ये क्वेश्चन जो है ना वेरी इंपॉर्टेंट क्वेश्चन है सॉलिडवर्क हिस्से का, क्योंकि आपां नूं जद तक शीट का साइज नहीं पता आपां किस तरह आपां ड्राइंग दे जिहड़ी ले सकते हैं, उसदे विच किस तरह आपां उसनूं शीट दे विच कर सकते हैं। आपां नूं साइज पता होना बहुत जरूरी है, स्टैंडर्ड मतलब स्टैंडर्ड आपां नूं उसदा पता होना बहुत जरूरी है शीट का। ते चलो ये थानू मैं दस दिता। ते थैंक्स फॉर वाचिंग माई वीडियो। प्लीज़ इस वीडियो नूं लाइक करियो, शेयर करियो